ਇਹ ਤਸਵੀਰਾਂ ਨੇ ਲੁਧਿਆਣਾ ਦੇ ਸਰਾਭਾ ਨਗਰ ਦੇ ਥਾਣੇ ਦੀ ਉਸ ਗੱਡੀ ਦੀਆਂ ਜਿਸ 'ਚ ਧੱਕੇ ਨਾਲ ਇਸ ਕੁੱਤੇ ਨੂੰ ਲੱਦਿਆ ਜਾ ਰਿਹਾ ਹੈ। ਹੁਣ ਧੱਕੇ ਨਾਲ ਲੱਦਿਆ ਜਾ ਰਿਹਾ ਤਾਂ ਵੇਖਣ ਵਾਲਾ ਵੀ ਇਹੀ ਕਹੇਗਾ ਕਿ ਜ਼ਰੂਰ ਕੁੱਤੇ ਨੇ ਕੋਈ ਮਾੜੀ ਹਰਕਤ ਕੀਤੀ ਹੋਣੀ ਹੈ ਜਾਂ ਕਿਸੇ ਦੇ ਦੰਦੀ ਵੱਢ ਲਈ ਹੋਣੀ ਹੈ। ਲਿਹਾਜ਼ਾ ਇਸ ਨੂੰ ਕੇਸ ਪ੍ਰੋਪਰਟੀ ਬਣਾਉਣ ਲਈ ਥਾਣੇ ਲਿਜਾਇਆ ਜਾ ਰਿਹਾ ਹੋਵੇਗਾ। ਪਰ ਜ਼ਰਾ ਠਹਿਰੋ ਜਨਾਬ, ਨਹੀਂ, ਅਜਿਹਾ ਬਿਲਕੁਲ ਨਹੀਂ ਹੈ, ਕਿਉਂਕਿ ਇਹ ਕੁੱਤਾ ਲੁਧਿਆਣਾ ਦੇ ADC ਅੰਮ੍ਰਿਤ ਸਿੰਘ ਅਤੇ ADCP ਇਨਵੈਸਟੀਗੇਸ਼ਨ ਹਰੀਸ਼ ਦਯਾਮਾ ਦਾ ਹੈ, ਜਿਸ ਨੂੰ ਇਸ ਕੜਾਕੇ ਦੀ ਠੰਡ 'ਚ ਸਰਾਭਾ ਥਾਣੇ ਦੀ ਇਸ ਗੱਡੀ 'ਚ ਬਿਠਾ ਕੇ ਪੁਲਿਸ ਲਾਈਨ ਅੰਦਰ ਨਹਾਉਣ ਲਿਜਾਇਆ ਜਾ ਰਿਹਾ ਹੈ ਅਤੇ ਕੁੱਤਾ ਜੀ ਇਸੇ ਲਈ ਤੜਿੰਗ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ADC ਅੰਮ੍ਰਿਤ ਸਿੰਘ ਅਤੇ ADCP ਹਰੀਸ਼ ਦਯਾਮਾ ਦੀ ਕੋਠੀ ਦੇ ਗੇਟ ਨਾਲ ਲੱਗੀ ਇਹ ਪੁਲਿਸ ਦੀ ਗੱਡੀ ਧੌਣ ਤੋਂ ਘੜੀਸ ਕੇ ਗੱਡੀ 'ਚ ਬਿਠਾਇਆ ਜਾ ਰਿਹਾ ਕੁੱਤਾ। ਦੱਸ ਦਈਏ ਕਿ ਬੀਤੀ ਜੁਲਾਈ ਮਹੀਨੇ 'ਚ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਲੈਬਰਾਡੋਰ ਕੁੱਤੇ ਡਸਟੀ ਨਾਲ ਬਿਤਾਏ ਪਲਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ 'ਤੇ ਪਾਈਆਂ ਸਨ ਤਾਂ ਲੋਕਾਂ ਨੇ ਮੁੱਖ ਮੰਤਰੀ ਨੂੰ ਦੱਬ ਕੇ ਟ੍ਰੋਲ ਕੀਤਾ ਸੀ ਅਤੇ ਲੁਧਿਆਣਾ ਦਾ ਇਹ ਮਾਮਲਾ ਤਾਂ ਸਿੱਧਾ ਸਿੱਧਾ ਕੁੱਤੇ ਲਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦਾ ਹੈ। ਹੁਣ ਦੇਖਣਾ ਹੋਏਗਾ ਕਿ ਇਹ ਸਭ ਦੇਖਣ ਤੋਂ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਅਤੇ ਪੰਜਾਬ ਸਰਕਾਰ ਇਸ ਮਸਲੇ 'ਤੇ ਅੱਗੇ ਕੀ ਕਾਰਵਾਈ ਕਰਦੀ ਹੈ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।